ਨਾਲ ਰਹਿਣ 'ਚ ਕੋਈ ਪ੍ਰੋਬਲਮ ਨਹੀਂ, ਪਰ ਅਸੀਂ ਇੱਕੋ ਹੀ ਗੱਲ ਕਹਿਣਾ ਯਾਰ, ਬਰਾਬਰ ਦਾ ਦਰਜਾ ਰੱਖੋ। ਤੁਹਾਡੀ ਜ਼ਹਿਨ ਤੇ ਅਸਰ ਹੈ ਬਲੂ ਸਟਾਰ ਆਪਰੇਸ਼ਨ ਦਾ 1984 ਕਿਹਦੇ ਤੇ ਨਹੀਂ ਹੈਗਾ ਜੀ। ਬੇਸ਼ੱਕ ਮੈਨੂੰ ਲੋਕ ਕਹੀ ਵੀ ਤੂੰ ਕਾਂਗਰਸ ਪਾਰਟੀ ਜੁਆਇਨ ਕੀਤੀ, ਪਰ ਪਾਰਟੀ ਜ਼ਰੂਰ ਜੁਆਇਨ ਕਰੀ ਹੈ। ਜਿੱਥੇ ਸਾਡੀ ਗੱਲ ਸਹੀ ਸੀ ਉੱਥੇ ਸਹੀ ਕਵਾਂਗੇ, ਜਿੱਥੇ ਗਲਤ ਸੀ ਉੱਥੇ ਗਲਤ। ਸੋ ਉਦੋਂ ਉਹ ਗਲਤੀ ਹੋਈ, ਕਿੰਨੇ ਬੰਦਿਆਂ ਦਾ ਨੁਕਸਾਨ ਹੋਇਆ, ਕਿੰਨੇ ਬੰਦੇ ਮਾਰੇ ਗਏ, ਫਿਰ ਉਸ ਤੋਂ ਬਾਅਦ ਪ੍ਰਾਈਮ ਮਿਨਿਸਟਰ ਮਾਰੀ ਗਈ। ਸੋ ਕੀ ਹੋਇਆ, ਸਾਰਾ ਮਾਹੌਲ ਕੀ ਪੈਦਾ ਕੀਤਾ ਗਿਆ ਦੇਸ਼ ਦੇ ਵਿੱਚ। ਉਹ ਤੋਂ ਬਾਅਦ ਸਾਡਾ ਕਿੰਨਾ ਨੁਕਸਾਨ ਹੋਇਆ। ਅੱਜ ਮੈਂ ਕਹਿੰਦਾ ਜੇ ਉਹ ਚੀਜ਼ਾਂ ਨਾ ਹੁੰਦੀਆਂ, ਅੱਜ ਘੱਟੋ ਘੱਟ ਪੰਜਾਬ 60-70 ਸਾਲ ਅੱਗੇ ਹੁੰਦਾ ਇਕਨੋਮਿਕਲੀ, ਤੇ ਸਾਡਾ ਇੰਨਾ ਨੁਕਸਾਨ ਹੋ ਗਿਆ ਯਾਰ। ਨਾ ਸਾਡੇ ਤੇ ਉਹ ਚੀਜ਼ਾਂ ਤੰਜ ਦਾ ਸਾਹਮਣਾ ਕਰਨਾ ਪੈਂਦਾ ਜੋ ਅੱਜ ਸਾਨੂੰ ਸਾਰਿਆਂ ਨੂੰ ਕਹਿ ਦਿੰਦੇ ਨੇ। ਕੀ ਕਹਿ ਦਿੰਦੇ? ਖਾਲਿਸਤਾਨੀ ਕਹਿ ਦਿੰਦੇ ਨੇ। ਇਹ ਖਾਲਿਸਤਾਨੀ ਜੀ, ਖਾਲਿਸਤਾਨ ਦਾ ਮਤਲਬ ਕੀ ਹੈ ਅਜੇ ਲੋਕਾਂ ਨੂੰ ਇਹ ਨਹੀਂ ਸਮਝ ਆਇਆ। ਖਾਲਿਸਤਾਨ ਦਾ ਮਤਲਬ ਇਹ ਹੈ ਜੋ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਸੀ, ਉਹ ਰਾਜ। ਉਹ ਜਿਹੇ ਲੋਕ ਜੋ ਗੁਰੂ ਤੋਂ ਡਰਦੇ ਹੋਣ, ਜੋ ਸੱਚੇ ਪਾਤਸ਼ਾਹ ਤੋਂ ਇੱਕ ਸੱਚੀ ਦਸਾਂ ਨਹੁੰਾਂ ਦੀ ਕਮਾਈ ਕਰਦੇ ਹੋਣ, ਉਸ ਦੇ ਫੈਸਲੇ ਨੂੰ ਸਰਵਉੱਚ ਮੰਨਦੇ ਹੋਣ, ਉਹਦੇ ਭਾਣੇ ਤੋਂ ਬਿਨਾਂ ਕੋਈ ਪੱਤਾ ਵੀ ਨਾ ਹਿਲਦਾ ਹੋਵੇ। ਅਸੀਂ ਖਾਲਿਸਤਾਨ ਉਸ ਚੀਜ਼ ਨੂੰ ਮੰਨਦੇ ਹਾਂ। ਕੀ ਇਹੋ ਜਿਹਾ ਖਾਲਿਸਤਾਨ ਕੋਈ ਮਾੜੀ ਗੱਲ ਹੈ? ਸੋ ਵੀ ਪਤਾ ਹੀ ਨਹੀਂ, ਕਈਆਂ ਚੀਜ਼ਾਂ ਪ੍ਰੋਪੋਗੰਡਾ ਸ਼ਾਮਲ ਹੋ ਗਏ, ਕਦੇ ਕੁਛ ਸ਼ਾਮਲ ਹੋ ਗਿਆ। ਮੈਨੂੰ ਵੀ, ਮੈਂ ਕਿਤਾਬਾਂ ਪੜ੍ਹਦਾ ਕਿਉਂਕਿ ਮੈਨੂੰ ਵੀ ਇੰਨਾ ਗਿਆਨ ਨਹੀਂ ਇਹਨਾਂ ਚੀਜ਼ਾਂ ਬਾਰੇ, ਪਰ ਜਿੱਥੋਂ ਤੱਕ ਮੈਂ ਸਮਝਦਾ ਕਿ ਇੱਕ ਮਹਾਰਾਜਾ ਰਣਜੀਤ ਸਿੰਘ ਜੀ ਵਰਗਾ ਰਾਜ ਕਾਇਮ ਹੋਵੇ, ਧਰਮ ਨਿਰਪੱਖ, ਸਾਰੇ ਹਿੰਦੂ ਮੁਸਲਮਾਨ ਭਰਾ। ਜਦੋਂ ਮੈਂ ਅੱਜ ਕਿਤੇ ਆ ਸ਼ਿਵ ਸੈਨਾ ਦੀ ਸਿੰਘਾਂ ਦੀ ਲੜਾਈ ਦੇਖਦਾ ਵੀ ਇਹ ਕੌਣ ਕਰਵਾ ਰਿਹਾ, ਸਿਰਫ 2-3 ਲੋਕ। ਸੋ ਵੀ ਸਾਨੂੰ ਲੋੜ ਹੈ ਵੀ ਇਹੋ ਜਿਹਾ ਸਿਸਟਮ ਪੈਦਾ ਕਰਨ ਦੀ। ਖਾਲਸ ਦਾ ਮਤਲਬ ਹੈ ਪਿਓਰ, ਸਤਾਨ ਦਾ ਮਤਲਬ ਹੈ ਪਲੇਸ। ਇੱਕ ਪਿਓਰ ਤੇ ਯਾਨੀ ਕਿ ਇੱਕ ਸੁੱਚੀ ਜਗ੍ਹਾ। ਸੁੱਚੀ ਜਗ੍ਹਾ ਕਿਹਨੇ ਬਣਾਉਣੀ ਹੈ? ਉਹ ਅਸੀਂ ਆਪ ਬਣਾਉਣੀ ਹੈ। ਸੰਤਾਂ ਬਾਰੇ ਕੀ ਓਪੀਨੀਅਨ ਰੱਖਦੇ ਹੋ? ਕਿਉਂਕਿ ਇੱਕ ਬਹੁਤ ਵੱਡਾ ਹਿੱਸਾ ਦੇਸ਼ ਦਾ ਉਹਨਾਂ ਨੂੰ ਅੱਤਵਾਦੀ ਕਹਿ ਕੇ ਸੱਦਦਾ ਹੈ। ਅਸੀਂ ਬੈਠ ਕੇ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਨੂੰ ਸੰਤ ਕਹਿੰਦੇ ਆ। ਸਿੱਧੂ ਮੂਸੇਵਾਲਾ ਕੀ ਓਪੀਨੀਅਨ ਰੱਖਦਾ? ਮੇਰੇ ਲਈ ਜੋ ਤੁਹਾਡਾ ਓਪੀਨੀਅਨ ਹੈ, ਮੇਰੇ ਲਈ ਉਹੀ ਓਪੀਨੀਅਨ ਹੈ ਜੀ। ਮੇਰੇ ਮੁਤਾਬਿਕ ਜੋ ਸਾਡੇ ਲਈ ਮਰਿਆ ਯਾਰ, ਸਾਡਾ ਤਾਂ ਪੁਰਖਾ ਸੀ ਨਾ, ਅਸੀਂ ਤਾਂ ਉਹਦੀ ਇੱਜ਼ਤ ਨਹੀਂ ਕਰਦੇ। ਕੀ ਕਦੇ ਜਦੋਂ ਤੁਸੀਂ ਨੈਸ਼ਨਲ ਲੈਵਲ ਤੇ ਵਿਚਰਦੇ ਹੋ, ਹੁਣ ਤੁਹਾਡੇ ਗੀਤ ਨੂੰ ਲੈ ਕੇ ਵੀ ਕੰਟਰੋਵਰਸੀ ਹੋਈ, 4 ਤਰੀਕ ਨੂੰ ਸ਼ਾਇਦ ਤੁਹਾਡਾ ਇੱਕ ਸ਼ੋਅ ਹੈ, ਉਹਨੂੰ ਲੈ ਕੇ ਵੀ ਲੋਕਾਂ ਨੇ ਸੋਸ਼ਲ ਮੀਡੀਆ ਤੇ ਬਹੁਤ ਕੁਝ ਲਿਖਿਆ। ਇਹ ਬਹੁਤ ਵਧੀਆ ਗੱਲ ਕੀਤੀ ਤੁਸੀਂ। 4 ਤਰੀਕ ਵਾਲਾ ਸ਼ੋਅ, 4 ਜੂਨ ਦਾ, 4 ਜੂਨ ਵਾਲਾ। ਅਸੀਂ ਸਿਰਫ ਉਹੀ ਚੀਜ਼ਾਂ ਸੋਚਦੇ ਹਾਂ ਜੋ ਸੋਸ਼ਲ ਮੀਡੀਆ ਤੇ ਅਸੀਂ ਦੇਖਦੇ ਹਾਂ। 4 ਤਰੀਕ ਨੂੰ ਤਾਂ ਜੀ ਆਹ ਦਿਨ ਹੋਇਆ ਸੀ, ਤੁਸੀਂ ਛੱਡ ਦਿਓ। ਤੁਸੀਂ ਰੋਟੀ ਖਾਣੀ ਕਿਉਂ ਨਹੀਂ ਛੱਡਦੇ ਬਈ? ਤੁਸੀਂ ਉਹਦੇ ਰੋਟੀ ਕਿਉਂ ਖਾਂਦੇ ਹੋ? 4-5 ਦਿਨ ਰੱਖੋ ਵਰਤ, ਮੈਂ ਰੱਖਦਾ ਬਰਾਬਰ ਤੁਹਾਡੇ। ਅੱਜ ਸਿਰਫ ਧਰਮ ਦੀ ਭਾਵਨਾ ਪੋਸਟਾਂ 'ਚ ਹੀ ਸ਼ੋਅ ਕਰਨੀ ਹੁੰਦੀ ਹੈ। ਸਾਡਾ ਸਭ ਤੋਂ ਵੱਡਾ ਧਰਮ ਜੋ ਸਾਡੇ ਗੁਰੂ ਸਾਹਿਬਾਨ ਨੇ, ਸਾਡੇ ਧਰਮ ਦੀ ਯਾਨੀ ਕਿ ਜਿਹੜੀ ਮੇਨ ਨਹੀਂ ਹੈ, ਉਹ ਕਹਿੰਦੇ ਹੈ ਕਰਮ ਹੀ ਧਰਮ ਹੈ, ਕਿਰਤ ਸਭ ਤੋਂ ਵੱਡਾ ਗੁਰੂ ਹੈ ਤੁਹਾਡਾ। ਤੇ ਯਾਰ ਕਿਰਤ ਨੂੰ ਤੁਸੀਂ ਠੇਡਾ ਮਾਰਦੇ ਹੋ। ਚਲੋ ਮੈਂ ਸ਼ੋਅ ਨਹੀਂ ਲਾਉਂਦਾ, ਠੀਕ ਹੈ। ਮੇਰਾ ਪਿਛਲੀ ਵਾਰੀ ਮੇਰੇ ਗਾਣੇ, ਚਲੋ ਕਿਸੇ ਬੰਦੇ ਨੇ ਕਈ ਵਾਰੀ ਧਿਆਨ ਚ ਨਹੀਂ ਰਹਿੰਦਾ ਜੀ, ਕੰਮ ਧੰਦੇ ਕਰਦੇ ਹੁੰਦੇ ਆ, ਕਈ ਬੰਦਿਆਂ ਦੇ ਉਹ ਸ਼ੋਅ ਬੁੱਕ ਹੋ ਗਿਆ, ਉਹਦੀ ਕਿਸੇ ਦੀ ਯਾਰ ਕਮਾਈ ਜੁੜੀ ਆ ਉਸ ਨਾਲ। ਐਡਾ ਵੱਡਾ ਆਪਰੇਟਿਵ ਸਿਸਟਮ, ਪਹਿਲਾਂ 40-50 ਲੱਖ ਰੁਪਈਆ ਮੈਨੂੰ ਦੇਊਗਾ, ਫਿਰ ਉਹ ਲੋਕਾਂ ਦਾ ਅਰੇਂਜ ਕਰੋ। ਯਾਰ ਕਿੰਨੇ ਲੋਕਾਂ ਦੀ ਰੋਟੀ ਜੁੜੀ ਹੈ। ਤੁਸੀਂ ਕਿਸੇ ਦੀ ਕਿਰਤ ਮਾਰ ਕੇ ਧਰਮ ਨੂੰ ਸੇਵ ਕਰਨ ਦੀਆਂ ਗੱਲਾਂ ਕਰਦੇ ਹੋ। ਤੇ ਕੌਣ ਕਰ ਰਿਹਾ? ਉਹ ਸੋਸ਼ਲ ਮੀਡੀਆ ਵਾਲਾ 2.5 ਦੀਵਾਨੀ ਦਾ ਬੰਦਾ, ਜਿਹਨੂੰ ਇਹ ਨਹੀਂ ਪਤਾ ਆਪਦੇ ਘਰੇ ਰੋਟੀ ਮਿਲਦੀ ਹੋ, ਪਤਾ ਨਹੀਂ ਕਿ ਨਹੀਂ ਮਿਲਦੀ ਹੋ। ਉਹ ਲੋਕਾਂ ਨੂੰ ਦੱਸ ਰਿਹਾ ਵੀ ਤੁਸੀਂ ਆਹ ਨਾ ਕਰੋ, ਕੋਈ ਬਾਣਾ ਪਾ ਕੇ ਗੱਲ ਦੱਸ ਰਿਹਾ ਵੀ ਜੀ ਤੁਸੀਂ ਐ ਨਾ ਕਰੋ, ਐ ਹੋ ਜੂ। ਯਾਰ ਤੁਸੀਂ ਕੌਣ ਸਾਨੂੰ ਸਿਖਾਉਣ ਵਾਲੇ? ਤੇ ਤੁਸੀਂ ਸਾਨੂੰ ਦੱਸੋਗੇ ਸਾਡੇ ਧਰਮ ਦੀ ਇੱਜ਼ਤ ਕਿਵੇਂ ਕਰਨੀ ਹੈ? ਮੇਰਾ ਇਹੀ ਰੌਲਾ 295 ਗਾਣੇ 'ਚ ਸੀ। ਉਹ ਬਾਈ ਜੀ ਨਫ਼ਰਤ ਨਾ ਫੈਲਾਓ। ਮੇਰੇ ਸਿਰ ਤੇ ਕੇਸ ਨੇ, ਮੇਰੇ ਸਿਰ ਤੇ ਪੱਗ ਹੈ, ਮੈਂ ਪੱਗ ਦੀ ਗੱਲ ਕਰਦਾ। ਮੈਂ ਲੋਕਾਂ ਨੂੰ ਦੱਸਦਾ ਵੀ, ਮੇਰੇ ਜਦੋਂ ਗੋਰਿਆਂ ਕਾਲਿਆਂ ਜਾਂਦੇ ਵੀ ਆਹ ਭਾਈ ਪੱਗ ਹੈ ਸਾਡੀ, ਆਈ ਸਿੰਘ ਆ, ਸਿੱਖ ਆ, ਸਾਡੇ ਨਾਮ ਆ, ਭਾਵੇਂ ਅਸੀਂ ਪੂਰੇ ਬਾਣੇ 'ਚ ਨਹੀਂ, ਪਰ ਇਹਨੂੰ ਪੱਗ ਕਹਿੰਦੇ ਆ, ਹਨਾ। ਤੇ ਸਾਡੀ ਕੌਮ ਨੂੰ ਸਿੱਖ ਕਹਿੰਦੇ ਆ। ਤੁਸੀਂ ਸਾਨੂੰ ਇਹਨਾਂ ਗੱਲਾਂ ਕਰਕੇ ਸਾਡੇ ਗੁਰੂ ਵਿਚਾਲੇ ਨਫ਼ਰਤ ਨਾ ਪੈਦਾ ਕਰੋ। ਸਾਨੂੰ ਪਤਾ ਸਾਡਾ ਗੁਰੂ ਕਿਹੋ ਜਿਹਾ, ਤੇ ਸਾਡੇ ਗੁਰੂ ਨੂੰ ਪਤਾ ਅਸੀਂ ਕਿਹੋ ਜਿਹੇ ਹਾਂ। ਠੀਕ ਆ, 100 ਕਮੀਆਂ ਹੋਣਗੀਆਂ, ਮੈਂ ਗਲਤੀਆਂ ਕਰਦਾ ਹੋਊਗਾ, ਕਦੇ ਇੱਕ ਓਕੇਜ਼ਨਲੀ ਪੈਗ ਵੀ ਲਾ ਲੈਂਦਾ ਹੋਊਗਾ, ਕਦੇ ਕੁਛ ਹੋਰ ਵੀ ਕਰ ਲੈਂਦਾ, ਪਰ ਉਹਨੂੰ ਪਤਾ ਹੈ ਕਿ ਮੇਰਾ ਸਤਿਕਾਰ ਤਾਂ ਕਰਦਾ ਯਾਰ ਇਹ। ਸੋ ਸਾਡੇ ਵਿਚਾਲੇ ਤੇ 10 ਬੰਦਾ ਰਿਹਾ ਵੀ ਜਿਹਨੇ ਕਦੇ ਕਿਸੇ ਵੀ ਲੈਣੇ ਦੇਣੇ 'ਚ ਨਹੀਂ ਯਾਰ, ਜਿਹੜਾ ਬੰਦਾ ਜਿਹਨੂੰ ਪਿੰਡ ਤੋਂ ਬਾਹਰ ਕੋਈ 2 ਬੰਦੇ ਜਾਣਦੇ ਤੱਕ ਨਹੀਂ, ਉਹ ਸਾਨੂੰ ਧਰਮ ਦਾ ਗਿਆਨ ਦਿੰਦਾ। ਅਸੀਂ ਤਾਂ ਇਹ ਪੁੱਛਣਾ ਵੀ ਤੁਸੀਂ ਕਿੰਨੇ ਕੁ ਘੈਂਟ ਹੋ ਯਾਰ, ਜੋ ਤੁਸੀਂ ਸਾਨੂੰ ਦੱਸੋਗੇ। ਸਾਡਾ ਵੀ ਗੁਰੂ ਹੈ, ਸਾਡਾ ਵੀ ਸਾਰਾ ਕੁਛ ਲੱਗਦਾ, ਅਸੀਂ ਵੀ ਇੱਜ਼ਤ ਕਰਦੇ ਹਾਂ ਯਾਰ।
ਉਹੀ ਮੈਂ ਗੱਲ ਕਹਿਣੀ ਚਾਹੁੰਦਾ ਵੀ ਭਾਈ ਨਫ਼ਰਤ ਦੀ ਰਾਜਨੀਤੀ ਨਾ ਕਰੋ। ਤੁਹਾਨੂੰ ਕਦੇ-ਕਦੇ ਇਹ ਨਹੀਂ ਲੱਗਦਾ ਕਿ ਤੁਸੀਂ ਸ਼ਾਇਦ ਸੋਸ਼ਲ ਮੀਡੀਆ ਦੀਆਂ ਪੋਸਟਾਂ ਤੇ ਕਮੈਂਟਾਂ 'ਚ ਜ਼ਿਆਦਾ ਉਲਝ ਜਾਂਦੇ ਹੋ? ਜਿਵੇਂ ਜਿਹੜੇ ਤੁਹਾਡੇ ਲੈਵਲ ਤੇ ਜਿੰਨੇ ਪੰਜਾਬ ਦੇ ਸਟਾਰ ਦੁਨੀਆ ਪੱਧਰ ਤੇ ਗਏ, ਚਾਹੇ ਉਹ ਦਿਲਜੀਤ ਨੇ, ਬੱਬੂ ਮਾਨ ਨੇ, ਮੇਰੇ ਖਿਆਲ ਉਹ ਇਗਨੋਰ ਕਰਦੇ ਆ ਬਹੁਤ ਜ਼ਿਆਦਾ, ਉਹ ਕਦੇ ਕਮੈਂਟਾਂ 'ਚ ਜਾਂ ਉਹ ਬਹੁਤ ਜ਼ਿਆਦਾ ਇਸ ਤਰ੍ਹਾਂ 'ਚ ਨਹੀਂ ਪੈਂਦੇ। ਤੁਹਾਨੂੰ ਕਦੇ ਮਹਿਸੂਸ ਹੁੰਦਾ ਕਿ ਤੁਸੀਂ ਜ਼ਿਆਦਾ ਦਿਲ ਤੇ ਲਾ ਲੈਂਦੇ ਹੋ ਗੱਲਾਂ ਨੂੰ? ਨਹੀਂ, ਮੈਨੂੰ ਕਦੇ ਇਹ ਮਹਿਸੂਸ ਹੁੰਦਾ ਵੀ ਆਪਾਂ ਥੋੜਾ ਜਿਹਾ ਲਹਿਰੇ ਚੱਲਦੇ ਆ ਲੋਕਾਂ ਤੋਂ। ਸਰਨ ਨੂੰ ਤਾਂ ਮੇਰਾ ਵੀ ਸਰ ਸਕਦਾ, ਮੈਂ ਵੀ ਕਹਾਂ ਬਾਈ ਜੀ ਡਰਾਮਾ ਕਰਨਾ, ਇਗਨੋਰ ਵੀ ਕੀਤਾ ਜਾ ਸਕਦਾ ਹੈ ਜਾਂ ਪੋਸਟ ਦੇਖ ਕੇ ਇਗਨੋਰ ਕੀਤੀ ਜਾ ਸਕਦੀ ਹੈ। ਮੈਂ ਤੁਹਾਨੂੰ ਗੱਲ ਦੱਸਦਾ ਬਾਈ ਜੀ, ਇੱਕ ਹਰੇਕ ਦਾ ਆਪੋ ਆਪਣਾ ਸੁਭਾਅ ਹੁੰਦਾ ਹੈ। ਹੁਣ ਸਾਡੇ ਜਿਹੜੇ ਜਿੰਨੇ ਸਟਾਰਾਂ ਦੇ ਤੁਸੀਂ ਨਾਮ ਲੈਂਦੇ ਹੋ, ਉਹਨਾਂ ਚੋਂ 1-2 ਸਟਾਰ ਅਮਰੀਕਾ ਬੈਠੇ ਨੇ, ਕੋਈ ਕੈਨੇਡਾ ਬੈਠਾ, ਉਹਨਾਂ ਨੂੰ ਉਵੇਂ ਠੀਕ ਲੱਗਦਾ। ਠੀਕ ਹੈ, ਮੈਂ ਉਸ ਵੱਲ ਨਹੀਂ ਜਾ ਰਿਹਾ ਕਿ ਮੈਂ ਤੁਹਾਡੇ ਮੂੰਹੋਂ ਉਹਨਾਂ ਬਾਰੇ ਕੋਈ ਸ਼ਬਦ ਨਹੀਂ ਕਢਾਉਣਾ ਚਾਹੁੰਦਾ। ਮੈਂ ਇਹੀ ਗੱਲ, ਮੇਰਾ ਸਿਰਫ ਇੱਕ, ਮੈਂ ਕੰਪੈਰੀਜ਼ਨ ਨਹੀਂ ਕਰ ਰਿਹਾ, ਮੈਂ ਸਿਰਫ ਇਹ ਪੁੱਛ ਰਿਹਾ ਕਿ ਕਈ ਵਾਰ ਤੁਹਾਨੂੰ ਕਿਉਂਕਿ ਅਸੀਂ ਵੀ ਜਦੋਂ ਪੱਤਰਕਾਰੀ ਕਰਦੇ ਆ, ਜੇ 2-4 ਲੋਕ ਕਮੈਂਟ ਕਰਦੇ ਤਾਂ ਕਈ ਵਾਰੀ ਅਸੀਂ ਇਗਨੋਰ ਕਰਦੇ ਆ। ਤੁਹਾਨੂੰ ਕਦੇ ਮਹਿਸੂਸ ਹੁੰਦਾ ਕਿ ਤੁਸੀਂ ਸ਼ਾਇਦ ਦਿਲ ਤੇ ਲਾ ਲੈਂਦੇ ਹੋ ਗੱਲਾਂ? ਹੁਣ ਮੈਂ ਜੇ ਆਪਾਂ ਉਹੀ ਹੁਣ ਜਿਹੜੇ ਕਲਾਕਾਰਾਂ ਤੁਸੀਂ ਗੱਲ ਕਰ ਰਹੇ ਹੋ, ਮੈਂ ਉਹਨਾਂ ਬਾਰੇ ਕੁਝ ਬੈਡ ਨਹੀਂ ਕਹਿ ਰਿਹਾ ਵੀ ਉਹਨਾਂ ਨੇ ਇਲੈਕਸ਼ਨ ਲੜੀ ਨਹੀਂ ਲੜੀ, ਕਿ ਉਹ ਆਪਦੇ ਪਿੰਡ ਰਹੇ ਨਹੀਂ ਰਹੇ, ਕਿ ਉਹ ਆਪਦੇ ਲੋਕਾਂ ਨਾਲ ਵਰਤਦੇ ਆ ਨਹੀਂ ਵਰਤਦੇ। ਸੋ ਹਰੇਕ ਦਾ ਆਪੋ ਆਪਣਾ ਸੁਭਾਅ ਹੈ ਜੀ। ਅਸੀਂ ਇਸ ਚੀਜ਼ ਨੂੰ ਨਹੀਂ ਛੱਡ ਸਕਦੇ, ਜਿੱਥੋਂ ਅਸੀਂ ਗਏ ਆ ਨਹੀਂ ਛੱਡ ਸਕਦੇ ਯਾਰ, ਨਹੀਂ ਰਹਿ ਹੁੰਦਾ, ਅਸੀਂ ਬੋਲ ਦਿੰਦੇ ਆ। ਕਈ ਬੰਦੇ ਮੈਨੂੰ ਕਹਿੰਦੇ ਆ ਤੂੰ ਕਾਂਗਰਸ ਜੁਆਇਨ ਕਰ ਲਈ, ਤੇਰੇ ਟਰੈਕਟਰ ਤੇ ਤਾਂ ਫੋਟੋ ਸਤਾਈ ਲੱਗੀ ਹੋਈ। ਮੈਂ ਕਿਹਾ ਯਾਰ ਲਾਹੀ ਤਾਂ ਨਹੀਂ ਮੈਂ, ਜੇ ਤਾਂ ਮੈਂ ਪਾਰਟੀ ਜੁਆਇਨ ਕਰਕੇ ਫੋਟੋ ਲਾਤੀ ਵੀ ਚੱਕ ਬਈ ਬਾਬਾ ਆਪਣਾ ਰਿਸ਼ਤਾ ਨਿਬੜਿਆ ਇਸ ਤੋਂ ਬਾਅਦ, ਫਿਰ ਮੇਰੀ ਮਾੜੀ ਗੱਲ ਸੀ। ਮੇਰੇ ਲੱਗੀ ਹੈ ਯਾਰ, ਕੀ ਜੇ ਕਿਸੇ ਦੀ ਤੁਸੀਂ ਇੱਜ਼ਤ ਕਰਦੇ ਹੋ, ਕੀ ਉਹ ਗੁਨਾਹ ਹੈ ਕਿਸੇ ਦੀ ਇੱਜ਼ਤ ਕਰਨਾ? ਠੀਕ ਹੈ ਯਾਰ, ਤੁਹਾਨੂੰ ਮਾੜਾ ਲੱਗਦਾ ਹੋ, ਮੈਨੂੰ ਨਹੀਂ ਮਾੜਾ ਲੱਗਦਾ। ਤੁਸੀਂ ਮੇਰੀ ਸੋਚ ਬਦਲ ਕਿਵੇਂ ਸਕਦੇ ਹੋ? ਮੇਰੇ ਨਾਲ ਬੜੇ ਲੈਵਲ ਤੇ ਇਸ ਚੀਜ਼ ਤੇ ਵੀ ਵਿਤਕਰਾ ਹੋਇਆ ਵੀ ਸਿੱਧੂ ਦੇ ਕਰੈਕਟਰ ਦੇ ਤਾਂ ਫੋਟੋ ਲੱਗੀ, ਆਪਾਂ ਨਹੀਂ ਇਹਨੂੰ ਵੋਟ ਪਾਉਣੀ। ਮੈਂ ਠੀਕ ਆ ਬਾਈ, ਨਹੀਂ ਪਾਓ, ਕੋਈ ਦਿੱਕਤ ਵਾਲੀ ਗੱਲ ਨਹੀਂ। ਇਹ ਚੀਜ਼ਾਂ ਵੀ ਬਹੁਤ ਚੀਜ਼ਾਂ ਹੁੰਦੀਆਂ ਨੇ ਜਦੋਂ ਤੁਸੀਂ ਵਿਚਰਦੇ ਹੋ ਸਮਾਜ 'ਚ। ਪਰ ਠੀਕ ਹੈ ਯਾਰ, ਮੈਨੂੰ ਲੱਗਦਾ ਸੀ ਮੈਂ ਕਰ ਲਿਆ, ਮੈਂ ਕਿਸੇ ਤੇ ਥੋਪ ਤਾਂ ਨਹੀਂ ਰਿਹਾ। ਜੇ ਮੇਰੇ ਤੇ ਲੱਗੀ ਹੈ, ਮੈਂ ਤੁਹਾਨੂੰ ਤਾਂ ਨਹੀਂ ਕਹਿੰਦਾ ਤੁਸੀਂ ਵੀ ਲਾਓ। ਠੀਕ ਹੈ, ਮੈਨੂੰ ਠੀਕ ਲੱਗਦੀ ਹੈ, ਮੈਂ ਲਾਈ। ਯਾਰ ਹਰੇਕ ਦੀ ਆਪਣੀ ਫਰੀडम ਹੈ। ਮੈਂ ਬੋਲ ਰਿਹਾ ਅੱਜ ਖੁੱਲ ਕੇ ਬੋਲ ਰਿਹਾ, ਬੜੇ ਬੜੇ ਬੰਦੇ ਤੇ ਟੌਪਿਕ ਤੇ ਗੱਲ ਕਰਕੇ ਰਾਜੀ ਨਹੀਂ ਵੀ ਸਾਨੂੰ ਪਤਾ ਨਹੀਂ ਕੀ ਕਹਿ ਦੇਣਗੇ ਸਾਡੇ ਤੋਂ। ਕਲਾਕਾਰ ਨਹੀਂ ਬੋਲਦਾ ਇਸ ਗੱਲ ਤੇ, ਸ਼ਾਇਦ ਇੰਟਰਵਿਊ ਤੋਂ ਪਹਿਲਾਂ ਵੀ ਕਹਿ ਦਿੰਦੇ ਆ ਕਿ ਬਾਈ ਜੀ ਆਹ ਸਵਾਲ ਨਾ ਕਰ ਲਿਓ, ਸਵਾਲ ਨਾ ਕਰਿਓ। ਸੋ ਉਹੀ ਗੱਲ ਆ ਯਾਰ, ਅਸੀਂ ਬੋਲ ਦਿੰਦੇ, ਸਾਨੂੰ ਕੋਈ ਘਬਰਾਹਟ ਹੀ ਨਹੀਂ ਇਸ ਚੀਜ਼ 'ਚ। ਠੀਕ ਆ, ਜਿਹਨੂੰ ਅਸੀਂ ਮੰਨਦੇ, ਜਿਹੜਾ ਸਾਡੇ ਲਈ ਚੰਗਾ, ਸਾਨੂੰ ਚੰਗਾ ਲੱਗਦਾ, ਅਸੀਂ ਇਸ ਚੀਜ਼ ਦੇ ਵੀ ਹੱਕ 'ਚ ਆ। ਇਹੀ ਚੀਜ਼ ਮੈਂ ਤੁਸੀਂ ਅਨਕੰਪਲੀਟ ਕੀਤੀ ਵੀ ਨੁਕਸਾਨ ਜੇ ਹੋਇਆ, ਸਾਡਾ ਹੋਇਆ ਤਾਂ ਉਹਨਾਂ ਦਾ ਵੀ ਹੋਇਆ। ਸੌਖਾ ਕੋਈ ਨਹੀਂ, ਰੌਲਾ ਪਿਆ ਤਾਂ ਨੁਕਸਾਨ ਕਿਹਦਾ ਹੋਇਆ? ਸਾਡਾ ਹੀ ਹੋਇਆ ਯਾਰ। ਬਿਲਕੁਲ। ਸੋ ਅਸੀਂ ਚਾਹੁੰਦੇ ਆ, ਉਹੀ ਗੱਲ ਮੇਰੀ ਇਨਕੰਪਲੀਟ ਸੀਗੀ ਵੀ ਭਾਈ ਅਸੀਂ ਚਾਹੁੰਦੇ ਆ ਇੱਕ ਖੁਸ਼ਹਾਲ ਦੇਸ਼, ਚੰਗੇ ਲੋਕ, ਸਾਰੇ ਧਰਮਾਂ ਦੀ ਇੱਜ਼ਤ, ਬਰਾਬਰ ਦੀ ਪ੍ਰਭੂ ਸੱਤਾ ਸਾਰਿਆਂ ਨੂੰ, ਸੋਵਰੈਨਿਟੀ ਹਰੇਕ ਕੌਮ ਦੀ, ਹਰੇਕ ਬੰਦਾ ਇੱਜ਼ਤ ਕਰੇ। ਇਹ ਨਹੀਂ ਕੋਈ ਹਿੰਦੂ ਆ, ਕੋਈ ਮੁਸਲਮਾਨ ਆ, ਕੋਈ ਸਿੱਖ ਆ, ਯਾਰ ਸਾਰੇ ਭਰਾ ਆਪਾਂ। ਵੀ ਤੁਸੀਂ ਏਦਾਂ ਕਿਉਂ ਨਹੀਂ ਰੱਖ ਸਕਦੇ ਕਿ ਸਾਨੂੰ ਖਾਲਿਸਤਾਨ ਦੀ, ਹਿੰਦੁਸਤਾਨ ਦੀ ਜੰਗ 'ਚ ਪਾਉਣਾ ਜ਼ਰੂਰੀ ਹੈ? ਧਰਨੇ ਤੇ ਜਾਂਦੇ ਹੋ ਤਾਂ ਖਾਲਿਸਤਾਨੀ, ਬਾਰਡਰ ਤੇ ਜਾਂਦੇ ਤਾਂ ਦੇਸ਼ ਭਗਤ। ਵੀ ਇਹੋ ਜਿਹੇ ਮਾਪਦੰਡਾਂ 'ਚੋਂ ਯਾਰ ਸਾਨੂੰ ਕੱਢ ਦਿਓ, ਜਾਂ ਤੁਹਾਨੂੰ ਜਮਾ ਦੇਸ਼ ਭਗਤ ਮੰਨ ਲਓ ਜਾਂ ਸਾਨੂੰ ਬਾਹਰ ਮੰਨ ਲਓ। ਅਸੀਂ ਤਾਂ ਖੁਸ਼ ਹਾਂ ਭਾਈ ਇੱਥੇ ਰਹਿ ਕੇ। ਅਸੀਂ ਜਿਹੜੇ ਘਰ ਜੇ ਅਸੀਂ ਦੇਸ਼ ਰਹਿਣਾ ਉਹਦੇ ਛੱਡ ਦਿੰਦੇ, ਉੱਥੇ ਜਾ ਕੇ ਬਾਰਡਰ ਤੋਂ ਬਾਹਰ ਜਾ ਕੇ ਮੈਂ ਵੀ ਨਾਰੇ ਲਾ ਸਕਦਾ ਸੀ, ਜਿਵੇਂ ਮੁਲਕ ਟੱਪ ਕੇ ਲਾਉਂਦੇ ਨੇ ਵੀ ਅਸੀਂ ਜੀ ਫਲਾਨਾ ਸੰਤਾਂ ਦੀ ਫੋਟੋ ਉੱਥੇ ਵੀ ਚੱਕ, ਅਸੀਂ ਇੱਥੇ ਵੀ ਲਾਈ ਬੈਠੇ ਹਾਂ ਯਾਰ। ਠੀਕ ਹੈ, ਜਿਹਦੀ ਇੱਜ਼ਤ ਕਰਦੇ ਹਾਂ ਯਾਰ ਅਸੀਂ ਕਰਦੇ ਹਾਂ, ਪਰ ਇਹਦਾ ਮਤਲਬ ਇਹ ਨਹੀਂ ਵੀ ਅਸੀਂ ਕਿਸੇ ਦੇ ਖਿਲਾਫ ਹਾਂ, ਕਿਸੇ ਧਰਮ ਦੇ। ਸਾਰਿਆਂ ਦਾ ਸਤਿਕਾਰ ਕਰਦੇ ਹਾਂ, ਸਾਰਿਆਂ ਨੂੰ ਪਿਆਰ ਕਰਦੇ ਹਾਂ, ਤੇ ਸਾਡਾ ਧਰਮ ਸਾਨੂੰ ਇਹੀ ਜਾਂਚ ਦਿੰਦਾ ਵੀ ਗਿਆਨ ਹੀ ਗੁਰੂ ਹੈ। ਜਿੰਨਾ ਚਿਰ ਤੁਸੀਂ ਗਿਆਨ ਤੋਂ ਵਾਂਝੇ, ਉਹਨਾਂ ਚਿਰ ਤੁਹਾਡਾ ਕੋਈ ਤੁਸੀਂ ਸਿੱਖ ਨਹੀਂ, ਕੋਈ ਤੁਸੀਂ ਹਿੰਦੂ ਨਹੀਂ, ਤੁਸੀਂ ਕੁਛ ਵੀ ਨਹੀਂ, ਤੁਸੀਂ ਇਨਸਾਨ ਵੀ ਨਹੀਂ। ਗਿਆਨ ਸ਼ਬਦ ਗੁਰੂ, ਜਿਵੇਂ ਸ਼ਬਦ ਗੁਰੂ ਸਾਡੇ ਤਾਂ ਯਾਨੀ ਕਿ ਸੋਲਰਲੀ ਅਸੀਂ ਉਸੇ ਚੀਜ਼ ਤੇ ਬੇਸਡ ਆ। ਸਾਡਾ ਕਿਸੇ ਧਰਮ ਨਾਲ, ਕਿਸੇ ਪਾਰਟੀ ਨਾਲ ਕੋਈ ਵਖਰੇਵਾਂ ਨਹੀਂ। ਠੀਕ ਹੈ, ਬਲੂ ਸਟਾਰ ਹੋਇਆ ਤਾਂ ਬਲੂ ਸਟਾਰ ਦੇ ਕਮੀਆਂ ਜੇ ਸਾਨੂੰ ਭੁਗਤਣੀਆਂ ਪਈਆਂ ਤਾਂ ਉਹਨਾਂ ਨੂੰ ਵੀ ਭੁਗਤਣੀਆਂ ਪਈਆਂ। ਠੀਕ ਹੈ ਨਾ। ਸੋ ਇਹ ਚੀਜ਼ ਹੈ ਵੀ ਜੇ ਆਪਾਂ ਕਿਸੇ ਨੂੰ ਕਿਸੇ ਗਲਤ ਸਹੀ ਠਹਿਰਾਇਆ, ਉਹ ਹਾਲਾਤ ਹੀ ਇਹ ਸੀ। ਇਸ ਪੂਰੇ ਕਿਰਦਾਰ ਚੋਂ, ਇਸ ਪੂਰੇ ਤੁਹਾਡੇ ਕਰੈਕਟਰ ਚੋਂ ਹਥਿਆਰਾਂ ਦੀ ਵੀ ਗੱਲ ਹੈ, ਇੱਕ ਥਾਪੀਆਂ ਦੀ ਵੀ ਆਪਾਂ ਗੱਲ ਕੀਤੀ, ਕਿ ਇੱਕ ਜ਼ੋਰ ਵਾਲੀ ਵੀ ਗੱਲ ਕੀਤੀ। ਸਿੱਧੂ ਦਾ ਅਦਰ ਸਾਈਡ ਵੀ ਹੈ, ਉਹ ਇਮੋਸ਼ਨਲ ਵੀ ਹੈ, ਜਾਂ ਉਹ ਕਦੇ ਜਜ਼ਬਾਤੀ ਵੀ ਹੁੰਦਾ? ਅਫਕੋਰਸ ਹੀ ਅਫਕੋਰਸ। ਮੈਂ ਬਹੁਤ ਵੋਟਾਂ 'ਚ ਬਹੁਤ ਹੋਇਆ, ਜਦੋਂ ਲੋਕ ਇਹੋ ਜਿਹੀਆਂ ਗੱਲਾਂ ਸੋਚਦੇ ਨੇ ਵੀ ਇਹ ਤਾਂ ਯਾਰ ਐਂ ਫੋਟੋ ਲਾਈ ਫਿਰਦਾ, ਇਹ ਤਾਂ ਬਾਹਾਂ ਦੇ ਟੈਟੂ ਨੇ, ਇਹ ਤਾਂ ਫਲਾਨੇ ਨੇ। ਮੈਨੂੰ ਐਂ ਪੁੱਛਿਆ ਕਰਨ ਜਿਵੇਂ ਕੋਈ ਆਪਣਾ ਨਵਾਂ ਨਹੀਂ ਉਹ ਹੁੰਦਾ ਰਿਸ਼ਤਾ ਕਰਾਉਣਾ ਹੁੰਦਾ, ਜਿਵੇਂ ਪੁੱਛਦੇ ਵੀ ਮੁੰਡਾ ਨਸ਼ੇ ਤਾਂ ਨਹੀਂ ਕਰਦਾ, ਉਹਦੀ ਬਾਂਹ ਦੇ ਟੈਟੂ ਕਾਹਦਾ ਬਣਿਆ ਹੋਇਆ। ਮੈਂ ਐ ਹੋਇਆ ਵੀ ਯਾਰ ਮੈਂ ਕਿਹੜੇ ਚੱਕਰ 'ਚ ਪਈ ਫਿਰਦਾ, ਵੀ ਮੈਂ ਐਕਸਪਲੇਨ ਕਿਉਂ ਕਰੀ ਜਾਂਦਾ ਵੀ ਮੈਂ ਇਹੋ ਜਿਹਾ ਯਾਰ। ਵੀ ਮੈਨੂੰ ਐਂ ਜੇ ਮਹਿਸੂਸ ਹੋਇਆ ਉਦੋਂ, ਤੇ ਮਗਰੋਂ ਜਦੋਂ ਮੈਂ ਅੱਜ ਦੇਖਿਆ ਮੈਂ ਕਿਹਾ ਜਿਹੜਾ ਹੁਣ ਬਿਨਾਂ ਟੈਟੂ ਵਾਲਾ ਸੀ ਉਹ ਦੇਖ ਲਓ, ਜਿਹਦੇ ਟਰੈਕਟਰ ਤੇ ਫੋਟੋ ਨਹੀਂ ਲੱਗੀ ਸੀ ਉਹ ਦੇਖ ਲਓ 1% ਮੰਗਦਾ। ਸੋ ਯਾਰ ਕਿਸੇ ਦੇ ਚਿਹਰੇ ਮੋਹਰੇ ਤੋਂ, ਕਿਸੇ ਦੀਆਂ ਆਦਤਾਂ ਤੋਂ ਤੁਸੀਂ
ਜੱਜ ਨਾ ਕਰ। ਮੈਨੂੰ ਤਾਂ ਇਹ ਲੱਗਦਾ ਹੁੰਦਾ ਵੀ ਯਾਰ ਲੋਕ ਗਲਤ ਜੱਜ ਕਰਦੇ ਆ ਬਾਈ। ਜਿੰਨਾ ਚਿਰ ਤੁਸੀਂ ਮੈਨੂੰ ਮਿਲੇ ਨਹੀਂ ਧਰਨੇ ਤੋਂ ਪਹਿਲਾਂ, ਤੁਸੀਂ ਮੇਰੇ ਬਾਰੇ ਉਹ ਗੱਲ ਸੋਚਦੇ ਹੋਵੋਗੇ ਵੀ ਯਾਰ ਪਤਾ ਨਹੀਂ ਕੀ ਹੋਇਆ। ਜਿੱਦਣ ਆਪਾਂ ਮਿਲੇ ਤਾਂ ਹੁਣ ਆਪਾਂ ਕਿੰਨਾ ਆਪਸ ਦੇ ਵਿੱਚ ਆਪਣਾ ਭਾਈਚਾਰਾ। ਸੋ ਕਈ ਵਾਰੀ ਚੀਜ਼ਾਂ ਦੀ ਕਹਿੰਦੇ ਹੁੰਦੇ ਨਾ ਵੀ ਕਵਰ ਤੇ ਕੁਝ ਹੋਰ ਲਿਖਿਆ ਹੁੰਦਾ ਤੇ ਬੁੱਕ ਕੁਝ ਹੋਰ ਹੁੰਦੀ ਹੈ। ਸੋ ਸਾਰੇ ਅਸੀਂ ਵੀ ਆਰਾਮ ਕਬੀਲਦਾਰੀ ਜੱਟਾਂ ਦੇ ਘਰਾਂ ਪਰਿਵਾਰਾਂ ਚੋਂ 6-7 ਕਿੱਲੇ ਵਾਲੀ ਜ਼ਮੀਨ ਤੋਂ ਯਾਨੀ ਕਿ ਘਰ ਤੋਂ ਅਸੀਂ ਸ਼ੁਰੂ ਕੀਤਾ। ਹੁਣ ਮਾੜਾ ਮੋਟਾ ਰਹਿਣ ਜੋਗੇ ਹੋਏ ਆ, ਆਪਦੀ ਜ਼ਿੰਦਗੀ ਜਿਉਣਾ ਚਾਹੁੰਦੇ ਆ ਪਿਆਰ ਨਾਲ, ਲੋਕਾਂ ਨਾਲ, ਇੱਜ਼ਤ ਨਾਲ। ਪਰ ਵੀ ਕਈ ਵਾਰੀ ਕੁਝ ਸ਼ਰਾਰਤੀ ਅਨਸਰ ਨੇ ਵੀ ਜਿਹੜੇ ਇਹਨਾਂ ਚ। ਪਰ ਉਹ ਮੈਂ ਸੌਫਟ ਹਾਰਟ ਵਾਲੀ ਗੱਲ ਕਰ ਰਿਹਾ ਸੀ ਤੁਹਾਡੇ ਨਾਲ ਕਿ ਇੱਕ ਹੁੰਦਾ ਹੈ ਕਈ ਵਾਰੀ ਬੰਦਾ ਇਮੋਸ਼ਨਲ ਹੋਇਆ ਹੁੰਦਾ ਹੈ, ਕਈ ਵਾਰੀ ਮਾਂ ਕੋਲੇ ਜਾ ਕੇ ਬੰਦਾ ਕੋਈ ਐਸੀ ਗੱਲ ਕਰਦਾ ਹੈ ਕਿ ਅੱਜ ਮੈਨੂੰ ਆਹ ਗੱਲ ਹੈ, ਮੈਂ ਅੱਜ ਬਹੁਤ ਟੁੱਟਿਆ। ਜਦੋਂ ਸਿੱਧੂ ਟੁੱਟਦਾ ਹੈ ਤਾਂ ਉਹ ਕਿੱਥੇ ਹੁੰਦਾ ਹੈ? ਪੇਰੈਂਟਸ ਕੋਲੇ ਜਾਂਦਾ ਹੈ ਜਾਂ ਇਕੱਲੇ? ਬਈ ਮੇਰੇ ਕੋਲ ਤਾਂ ਮਾਂ ਪਿਓ ਰਹਿ ਜਾਂਦੇ ਨੇ। ਪਰ ਇੱਕ ਗੱਲ ਹੈਗੀ ਹੈ ਵੀ ਜੇ ਅਸੀਂ ਸੱਚੇ ਆ ਤਾਂ ਅਸੀਂ ਬੈਠੇ ਆ ਭਾਈ। ਜਿੱਦਣ ਕੋਈ ਸਾਡੇ ਤੇ ਅਕਸ ਵਾਲੇ ਸਾਡੇ ਤੋਂ ਕੋਈ ਸਵਾਲ ਪੁੱਛੋ, ਅਸੀਂ ਇੱਥੇ ਬੈਠੇ ਆ ਜੀ, ਭੱਜਣ ਵਾਲਿਆਂ ਚੋਂ ਨਹੀਂ। ਜੇ ਸਾਡੇ ਤੇ ਕੋਈ ਗੱਲ ਕੋਈ ਕਹਿੰਦਾ ਨਾ ਵੀ ਹਾਂ ਬਈ ਆਹ ਮੇਰੇ ਤੇ ਬੜੇ ਇਲਜ਼ਾਮ ਲੱਗੇ ਨੇ ਬਈ ਉਦੋਂ ਪਹਿਲਾਂ, ਇਹਦਾ ਚਲੋ ਹੁਣ ਨਵੀਆਂ 2 ਖਬਰਾਂ ਲੱਗੀਆਂ ਨੇ, ਬਹੁਤ ਕੁਝ ਪਹਿਲਾਂ ਮੇਰੇ ਤੇ ਹੁੰਦਾ ਰਿਹਾ ਵੀ ਮੈਂ ਕਹਿੰਦਾ ਵੀ ਮੇਰੇ ਨਾਲ ਬੈਠ ਕੇ ਗੱਲ ਕਰੋ ਬਾਈ। ਜੇ ਤੁਹਾਨੂੰ ਕੁਝ ਗਲਤ ਲੱਗ ਰਿਹਾ ਤਾਂ ਲਿਆਓ ਮੇਰੇ ਸਾਹਮਣੇ, ਮੈਂ ਬੈਠਾ। ਜੇ ਮੈਂ ਸਜ਼ਾ ਦਾ ਹੱਕਦਾਰ ਹੂੰ, ਮੈਂ ਸਭ ਤੋਂ ਪਹਿਲਾਂ ਜਾਊਂਗਾ ਵੀ ਆਹ ਦੇਖੋ ਜੀ ਮੇਰੀ ਗਲਤੀ ਇੱਥੇ ਆ ਚੁੱਕੋ। ਪਰ ਬੇਫਾਲਤੂ ਦਾ ਕਿਸੇ ਨੂੰ ਘੜੀਸੀ ਜਾਣਾ, ਦੱਬੀ ਜਾਣਾ। ਹੁਣ ਉਹੀ ਗੱਲ ਲਾ ਲਓ ਵੀ ਅੱਜ ਫੜੇ ਤਾਂ ਸਿੰਗਲਾ ਸਾਹਿਬ ਗਏ ਨੇ, ਸਵਾਲ ਮੈਨੂੰ ਹੋਈ ਜਾਂਦੇ ਨੇ। ਯਾਰ ਮੈਂ ਪਬਲਿਕ ਫਿਗਰ ਆ ਯਾਰ, ਮੇਰੇ ਨਾਲ 1000 ਬੰਦਾ ਵਰਤਦਾ, 1000 ਬੰਦਾ ਮੇਰੇ ਕੋਲੇ ਆਉਂਦਾ। ਕੋਈ ਜੇ ਕੋਈ ਗਲਤ ਕਰਦਾ ਸੀ, ਕਿਸੇ ਦੇ ਗਲਤ ਦਾ ਹਿੱਸਾ ਥੋੜੀਆਂ ਯਾਰ। ਹੁਣ ਉਹ ਚ ਸਾਡੀ ਗਲਤੀ ਦੱਸੋ ਕਿਹੜੇ ਪਾਸੇ ਵੀ ਯਾਰ? ਸਾਨੂੰ ਪਲੰਦਾ ਬਣਾ ਕੇ ਉਹ ਚ ਘੜੀਸਿਆ ਜਾਂਦਾ, ਫਿਰ ਘੜੀਸ ਕੇ ਉਹ ਚੀਜ਼ ਠੰਡੀ ਪਾ ਦਿੱਤੀ ਜਾਂਦੀ, ਫਿਰ ਕੋਈ ਗੱਲ ਨਹੀਂ ਕੀਤੀ ਜਾਂਦੀ। ਸੋ ਮੈਂ ਇਹੀ ਚੀਜ਼ ਕਹਿਣਾ ਵੀ ਯਾਰ ਅਸੀਂ ਵੀ, ਮੇਰੇ ਵੀ ਮਾਂ ਪਿਓ ਆ ਬਈ, ਮੇਰਾ ਪਰਿਵਾਰ ਆ, ਮੇਰੇ ਰਿਸ਼ਤੇਦਾਰ ਨੇ ਜਿਹੜੇ ਮੇਰੇ ਨਾਲ ਵਰਤਦੇ ਨੇ। ਕਦੇ ਮਾਂ ਨੇ ਕਿਹਾ ਕਿ ਕੋਈ ਐਸੀ ਗੱਲ ਆਈ ਹੋਵੇ ਕਿ ਇਹਨਾਂ ਚੀਜ਼ਾਂ ਤੋਂ ਦੂਰ ਹੋ, ਜਾਂ ਫਿਰ ਉਹ ਹਮੇਸ਼ਾ ਬੈਕ ਕਰਦੀ ਹੈ ਕਿ ਨਹੀਂ ਮੈਂ ਨਾਲ ਖੜੀ ਆ? 5 ਸਾਲ ਹੋ ਗਏ ਬਾਈ ਜੀ ਮੇਰੇ ਨਾਲ ਘੱਟੋ ਘੱਟ ਵੀ ਮਿਨੀਮਮ ਤੋਂ ਮਿਨੀਮਮ 200 ਬੰਦਾ ਹੋਣਾ ਜਿਹਨਾਂ ਮੈਂ ਵਰਤਦਾ ਸੀ। ਹੁਣ ਮੇਰੇ ਕੋਲ 2-3 ਹੀ ਰਹਿ ਗਏ। ਉਹਨਾਂ ਨੂੰ ਪਤਾ ਵੀ ਜਿਉਂ-ਜਿਉਂ ਟਾਈਮ ਲੰਘੀ ਜਾਂਦਾ ਬੰਦੇ ਨਿਖੜੀ ਜਾਂਦੇ ਆ, ਮੈਚਿਓਰ ਹੋਈ ਜਾਂਦਾ, ਸਿਆਣਾ ਹੋ ਜਾਂਦਾ, ਇਹ ਵੀ ਲੰਘ ਜਾਣਗੇ ਘਰੇ। ਸੋ ਉਹ ਵੇਟ ਹੀ ਕਰ ਰਹੇ ਨੇ ਬਸ। ਹੁਣ ਇਕੱਲੇ ਰਹਿ ਗਏ ਹੁਣ ਤਾਂ। ਹੁਣ ਦੁਨੀਆਦਾਰੀ ਹੈ ਜੀ, ਮਿਲਣਾ ਕਰਨਾ, ਹੱਥ ਮਿਲਾਉਣਾ ਸਾਰਿਆਂ ਨਾਲ ਹੀ ਪੈਂਦਾ। ਹੁਣ ਹੱਥ ਮਿਲਾਏ ਨੂੰ ਵੀ ਕੋਈ ਬੰਦਾ ਗਲਤ ਲੈ ਲੇ ਤਾਂ ਇਹ। ਪਰ ਅਸੀਂ ਇਹ ਗੱਲ ਹੈ ਵੀ ਯਾਰ ਸਾਡੀ ਇਸ ਚੀਜ਼ ਦੀ ਪਿੱਠ ਸੁਣਦੀ ਹੈ, ਸਾਡਾ ਪਿਛਲਾ ਬੈਕਗਰਾਊਂਡ ਦੇਖ ਲਓ। ਹਾਂ ਅਸੀਂ ਕੋਈ ਸਾਡੇ ਨਾਲ ਕਿਸੇ ਨਾਲ ਬਹਿਸ ਪਈ ਹੈ, ਗਾਲ ਕੱਢਦੀ ਹੈ ਕਿਸੇ ਨੂੰ, ਹੋ ਸਕਦਾ, ਪਰ ਅਸੀਂ ਕਦੇ ਕਿਸੇ ਦਾ ਮਾੜਾ ਸੋਚਣ ਤੇ ਮਾੜਾ ਕਰਨ ਤਾਂ ਕਦੇ ਵੀ ਨਹੀਂ ਵਿਸ਼ਵਾਸ ਰੱਖਦੇ। ਉਹ ਚੀਜ਼ਾਂ ਕਹੀ ਜਾਣ, ਨਹੀਂ ਕਹੀ ਜਾਣ, ਉਹ ਫਿਰ ਜਦੋਂ ਬੰਦਾ ਤਾਂ ਨੂੰ ਜਾਂਦਾ ਬੜੇ ਪਲੰਦੇ ਬਣਦੇ ਨੇ, ਪੋਲੀਟੀਕਲ ਸਟੰਟਸ ਹੁੰਦੇ ਨੇ। ਸੋ ਅਸੀਂ ਤਾਂ ਇਹ ਚੀਜ਼ ਨੂੰ ਯਾਨੀ ਕਿ ਇਹ ਕਹਿੰਦੇ ਵੀ ਆਪਾਂ ਇਹੀ ਚੀਜ਼ ਦਾ ਵਿਸ਼ਵਾਸ ਕਰਦੇ ਹਾਂ ਵੀ ਲਿਵ ਐਂਡ ਲੈਟ ਲਿਵ। ਵਿਆਹ ਵਾਲਾ ਪ੍ਰੈਸ਼ਰ ਜਿਹਾ ਨਹੀਂ ਘਰੋਂ ਪੈਣਾ ਸ਼ੁਰੂ ਹੋਇਆ? ਵਿਆਹ ਬਸ ਹੋ ਜਾਊਗਾ ਜੀ ਜਦੋਂ ਵਾਹਿਗੁਰੂ ਨੇ। ਰੋਜ਼ ਕਹਿੰਦੇ ਨਹੀਂ ਹੁਣ ਅਸੀਂ ਜਾਵਾਂਗੇ ਮਗਰੋਂ, ਫਿਰ ਘਰ ਦੇ ਇਕੱਠੇ ਬੈਠੇ ਵੀ ਹੁਣ ਕਰਾ ਲੈ ਹੁੰਦੇ ਹੁਣ। ਅਸਲ ਚ ਨਾ ਜਦੋਂ ਹਾਲਾਤ ਜੇ ਬਣ ਜਾਣ ਜੀ, ਫਿਰ ਤੁਸੀਂ ਸੋਚ ਹੀ ਸਕਦੇ ਹੋ। ਮੈਂ ਸਿੰਗਲ ਚਾਈਲਡ ਆ, ਘਰਦਿਆਂ ਦਾ ਕੋਈ ਮੇਰਾ ਕੋਈ ਭੈਣ ਭਰਾ ਨਹੀਂ ਹੈਗਾ। ਉਹ ਜਦੋਂ ਘਰ ਉਹੀ ਲੋਕ ਕਾਉਂਸਲਣ ਜੇ ਲੱਗ ਜਾਂਦੇ ਨੇ ਨਾ ਵੀ ਆਹ ਕਦੇ ਆਹ ਖਬਰ ਯਾਰ, ਕਦੇ ਆਹ ਸੁਣਨ ਚ ਆ ਗਿਆ ਯਾਰ, ਕਦੇ ਆਹ ਸੁਣੇ, ਫਿਰ ਘਰ ਦੇ ਚਿੰਤਾ ਜ਼ਰੂਰ ਕਰਦੇ ਆ ਵੀ ਯਾਰ ਇਹ ਕਿਹੜੇ ਕੰਮਾਂ 'ਚ ਲੱਗੇ ਹੋਏ ਆ, ਆਪਾਂ ਕੰਮ ਕੀ ਕਰਨਾ ਆ, ਲਈ ਆਪਾਂ ਨੂੰ ਲੋਕ ਕਿੱਧਰ ਫਿਰਦੇ ਨੇ, ਕਰੀ ਕੁਛ ਹੋਰ ਜਾਂਦੇ ਆ। ਸੋ ਫਿਰ ਉਹ ਚਿੰਤਾ ਦਾ ਵਿਸ਼ਾ ਜ਼ਰੂਰ ਬਣਦਾ ਘਰਦਿਆਂ ਦੇ, ਮਾਂ ਪਿਓ ਵਾਸਤੇ ਵੀ ਯਾਰ ਅਸੀਂ ਹੁਣ ਵੀ ਕੱਲਾ ਤੂੰ ਹੈਗਾ ਵੀ ਕਿਹੜੇ ਚੱਕਰਾਂ 'ਚ ਪਿਆ। ਫਿਰ ਉਹੀ ਦੇਖ ਕੇ ਫਿਰ ਐਂ ਜੇ ਮਨ ਜਾ ਸਮਝਾ ਲੈਂਦਾ ਵੀ ਚੱਲ ਠੀਕ ਹੈ ਯਾਰ ਕੋਈ ਗੱਲ ਨਹੀਂ, ਕਰਾ ਲਾਂਗੇ ਜੀ, ਕੱਲ ਨੂੰ ਕਰਾ ਲਾਂਗੇ। ਵਿਆਹ ਤੋਂ ਐਂ ਜੇ ਹੁੰਦਾ ਵੀ ਚੱਲ ਜਿੰਨਾ ਚਿਰ ਆਪਾਂ ਕੰਮ ਕਰ ਰਹੇ ਹਾਂ ਨਾ, ਇੱਕ ਇੰਡੀਵਿਜੂਅਲਿਟੀ ਹੋਰ ਹੁੰਦੀ ਹੈ ਤੇ ਵਿਆਹ ਤਾਂ ਹੋ ਹੀ ਜਾਣਾ ਜੀ। ਫਿਰ ਜਾਂ ਤਾਂ ਸਾਰਿਆਂ ਦੀ ਕਰਾ ਕੇ ਖੜਾ ਛੁੱਟਦਾ ਹੈ। ਸੋ ਆਖਰੀ ਸਵਾਲ ਹੈ ਮੇਰਾ, ਹਾਂਜੀ, ਐਮਐਲਏ ਬਣਨ ਦਾ ਸੁਪਨਾ ਹੈ ਜਾਂ ਤਾਂਗ ਹੈ ਜਾਂ ਦਿਲ ਚ ਰੀਝ ਹੈ, ਜਾਂ ਜਿਵੇਂ ਉੱਥੇ ਵੀ ਤੁਸੀਂ ਕਹਿੰਦੇ ਹੋ ਕਿ ਮੈਂ ਹਰ ਚੀਜ਼ ਕਰਕੇ ਦਿਖਾਈ ਵੀ ਹੁਣ ਇੱਕ ਵਾਰੀ ਇਹ ਵੀ ਕਰਕੇ ਦਿਖਾਊਂਗਾ? ਨਹੀਂ ਦੇਖੋ ਮੇਰੀ ਗੱਲ ਸੁਣੋ ਜੀ, ਮੈਂ ਕੋਈ ਐਮਐਲਏ ਨਹੀਂ ਸੀ ਬਣਦਾ। ਉਹੀ ਇੱਕ ਹੁੰਦਾ ਨੀ ਕੀੜਾ ਹੁੰਦਾ ਤੁਹਾਡੇ ਮਨ ਚ, ਨਹੀਂ ਯਾਰ ਕਰਾਂਗੇ ਆਪਾਂ ਕਰਕੇ ਦੇਖਦੇ ਹਾਂ। ਉਹ ਕੀੜਾ ਕੱਢਿਆ ਉਹ ਲੋਟ ਨਹੀਂ ਹੈ, ਜਿੰਨਾ ਚਿਰ ਨਿਕਲਦਾ ਨਹੀਂ ਉਹ ਠੀਕ ਆਉਣਾ ਹੀ ਨਹੀਂ। ਕਦੇ ਨਾ ਕਦੇ ਵਾਹਿਗੁਰੂ ਦੀ ਮਿਹਰ ਰਹੀ ਤਾਂ ਵੀ ਠੀਕ ਹੈ, ਵੀ ਜੇ ਲੋਕਾਂ ਨੇ ਦੁਬਾਰੇ ਆਪਾਂ ਨੂੰ ਹੁਕਮ ਕਰਿਆ ਤਾਂ ਆਪਾਂ ਜ਼ਰੂਰ ਇਸ ਚੀਜ਼ 'ਚ, ਪਰ ਵੀ ਆਪਦੇ ਆਪ ਨਹੀਂ ਆਉਣਾ। ਜਿੰਨਾ ਚਿਰ ਲੋਕ ਲੋੜ ਮਹਿਸੂਸ ਨਹੀਂ ਨਾ ਕਰਦੇ, ਜਿੰਨਾਂ ਨੂੰ ਸਾਰਾ ਉਹ ਕਹਿੰਦੇ ਮੱਛੀ ਪੱਥਰ ਚੱਟ ਕੇ ਨਹੀਂ ਨਾ ਮੁੜਦੀ, ਉਹਨਾਂ ਚਿਰ ਕੋਈ ਬਾਈ ਮੈਂ ਯਾਨੀ ਕਿ ਮੇਰਾ ਇਰਾਦਾ ਨਹੀਂ ਹੈਗਾ। ਪਰ ਲੋਕਾਂ ਦਾ ਹੁਕਮ ਜਿੱਥੇ ਲੋਕ ਕਹਿਣਗੇ ਉਹਨਾਂ ਨਾਲ ਤੁਸੀਂ ਬਣੇ ਰਹੋਗੇ, ਸਿਆਸਤ ਬਣੇ ਰਹਾਂਗੇ, ਛੱਡਣ ਨਹੀਂ ਲੱਗੇ। 101% ਬਾਈ ਜੀ, ਇਹ ਨਹੀਂ ਛੱਡਣ ਲੱਗੇ ਬਾਈ। ਬਹੁਤ ਧੰਨਵਾਦ, ਤੁਸੀਂ ਸਮਾਂ ਦਿੱਤਾ। ਥੈਂਕ ਯੂ ਬਾਈ, ਥੈਂਕ ਯੂ ਜੀ, ਧੰਨਵਾਦ ਤੁਹਾਡਾ। ਬਹੁਤ ਦਿਲ ਦੀਆਂ ਗੱਲਾਂ ਅੱਜ ਸਿੱਧੀਆਂ ਸਿੱਧੂ ਮੂਸੇਵਾਲਾ ਦੇ ਨਾਲ ਹੋਈਆਂ। ਇਸ ਪੇਸ਼ਕਸ਼ 'ਚ ਇੰਨਾ ਇਜਾਜ਼ਤ ਦਿਓ, ਧੰਨਵਾਦ।